ਅੱਛਾ ਹੁਣ ਤੂੰ ਮੈਨੂੰ ਦੱਸ ਹਾਂਜੀ ਕੀ ਚਾਹਨਾ ਤੇ ਕਿਉਂ ਆਇਆ ਸਰ ਮੈਂ ਆ ਕੈਪਟਨ ਬਲਜੀਤ ਸਿੰਘ ਕੱਲ ਜਿਹੜਾ ਹੱਥ ਮਿਲਾਇਆ ਉਹਦੇ ਕੀ ਸਪੈਲਿੰਗ ਗਲਤ ਸੀ ਉਦੋਂ ਥੋੜੇ ਘੈਂਟ ਗੱਲ ਨਹੀਂ ਬਣੀ ਅੱਛਾ ਅੱਛਾ ਹੁਣ ਬਣ ਗਈ ਹੁਣ ਬਣੀ ਆ ਸਰ ਆਪਣਾ ਜਾ ਰਿਹਾ ਟੂਰ ਬਾਹਰ ਅੱਛਾ ਹਾਂਜੀ ਕਿਦਾਂ ਮਤਲਬ ਮੈਟਾਡੋਰ ਤੇ ਜਾ ਰਹੇ ਹੋ ਕਿ ਵਿੰਗਰ ਕਰਾਈ ਹੈ ਗਰੁੱਪ ਜਾ ਰਿਹਾ ਜੀ ਆਪਣਾ ਕੈਨੇਡਾ ਦੇ ਵਿੱਚ ਬਲੱਡ ਗਰੁੱਪ ਹਾਂਜੀ ਆਲ ਸਟੇਟ ਦੇ ਵਿੱਚ ਜਾ ਰਿਹਾ ਹੈ ਆਲ ਸਟੇਟ ਦੇ ਵਿੱਚ ਜਾ ਰਿਹਾ ਵਾਹ ਜੀ ਬਾਹਰ ਦੀਆਂ ਆਲ ਸਟੇਟ ਦੇ ਵਿੱਚ ਕੰਟਰੀਆਂ 'ਚ ਨਹੀਂ ਜਾਣਾ ਇਹਨਾਂ ਨੇ ਜਿੱਦਾਂ ਉੱਥੇ ਛੋਟੀਆਂ ਛੋਟੀਆਂ ਸਟੇਟਸ ਹੁੰਦੀਆਂ ਨਾ ਉੱਥੇ ਅੱਛਾ ਹਾਂ ਆਲ ਸਟੇਟ ਦੇ ਵਿੱਚ ਜਾ ਰਿਹਾ ਉੱਥੇ ਜਿਹੜੇ ਉਦੋਂ ਵੀ ਛੋਟੇ ਛੋਟੇ ਨੇ ਹਿੰਮਤ ਕੀਤੀ ਹੈ ਪੁੱਤਰ ਤੈਨੂੰ ਇਹ ਆਫਰ ਦੇਣ ਦੀ ਹਾਂਜੀ ਇਹ ਆਫਰ ਦੇਣ ਦੀ ਕਿਹੜੇ ਬਾਹਰ ਦੇ ਪ੍ਰਮੋਟਰ ਨੇ ਜਿਨ੍ਹਾਂ ਨੇ ਤੈਨੂੰ ਸੱਦ ਲਿਆ ਲੈ ਮੈਂ ਫੜ ਲੈਣਾ ਹਾਂ ਥੈਂਕ ਯੂ ਬਲਜਿੰਦਰ ਸਿੰਘ ਆ ਜੀ ਉਹਨਾਂ ਦਾ ਨਾਮ ਅੱਛਾ ਉਹਨਾਂ ਦਾ ਵੀ ਬਲਜਿੰਦਰ ਆ ਤੇ ਤੇਰਾ ਵੀ ਬਲਜਿੰਦਰ ਆ ਮੇਰਾ ਬਲਜੀਤ ਹੈ ਭਾਜੀ ਕਿਦਾਂ ਯਾਰ ਜਿਸ ਤਰ੍ਹਾਂ ਸਿੰਗਰਾਂ ਦਾ ਹੁੰਦਾ ਕਿ ਇੱਕ ਨਾਂ ਦੇ ਪਿੱਛੇ ਕੁਝ ਨਾ ਕੁਝ ਲੱਗਾ ਹੁੰਦਾ ਤੇ ਤੇਰਾ ਕੱਲਾ ਬਲਜੀਤ ਹੀ ਆ ਹਾਂਜੀ ਮੇਰਾ ਬਲਜੀਤ ਸਿੰਘ ਬਲਜੀਤ ਸਿੰਘ ਵਾਹ ਨਾਂ ਤੋਂ ਲੱਗਣ ਦੇ ਤੇਰਾ ਕੱਪੜਿਆਂ ਦਾ ਕੰਮ ਹੈ ਤੇ ਆਪਣਾ ਗਰੁੱਪ ਉਧਰ ਬਾਹਰ ਜਾ ਰਿਹਾ ਜੀ ਮੈਂ ਇਹ ਗੱਲ ਇੰਨੀ ਸੀਰੀਅਸ ਹੋ ਕੇ ਦੱਸਣ ਦੀ ਕੀ ਲੋੜ ਹੈ ਆਰਾਮ ਨਾਲ ਦੱਸ ਕੋਈ ਗੱਲ ਸੀ ਗੱਲ ਨਹੀਂ ਬਾਅਦ ਚ ਦੱਸ ਹੁਣ ਹੈਲੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਡੇ ਵੱਲੋਂ ਵੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੁਸੀਂ ਮੈਨੂੰ ਪਛਾਣ ਰਹੇ ਹੋ ਨਹੀਂ ਨਹੀਂ ਅੱਛਾ ਜੀ ਮੈਂ ਤਾਂ ਰੋਜ਼ ਹੀ ਫੋਨ ਕਰਦੀ ਤੁਹਾਨੂੰ ਪਛਾਣੋ ਤੂੰ ਤਾਂ ਪਛਾਣ ਲੈਣਾ ਨਾ ਜੋਣੇ ਅੱਜ ਨਹੀਂ ਪਛਾਣਿਆ ਜਾ ਰਿਹਾ ਇਹਦੀ ਪਛਾਣ ਅੱਜ ਘਾ ਚੜਨ ਗਈ ਹੈ ਕਿਉਂ ਮੈਨੂੰ ਜਿੱਥੋਂ ਤੱਕ ਲੱਗ ਰਿਹਾ ਉਹ ਤਾਂ ਹੈ ਨਹੀਂ ਜੀ ਉਹ ਜਿਹੜੇ ਰਾਜੂ ਭੈਣ ਜੀ ਨਹੀਂ ਨਹੀਂ ਉਹ ਨਹੀਂ ਹੈਗੇ ਇਹ ਰਿੰਪੀ ਭੈਣ ਆ ਜੀ ਹੈ ਰਿੰਪੀ ਭੈਣ ਵਾਹ ਜੇ ਨਹੀਂ ਵੀ ਹੋਗੀ ਤੂੰ ਬਣਾ ਕੇ ਜਾਣਾ ਅੱਜ ਮੈਨੂੰ ਲੱਗਦਾ ਇੱਥੋਂ ਇਹ ਲਵ ਯੂ ਜੀ ਦੀ ਸਹੇਲੀ ਲੱਗ ਰਹੀ ਹੈ ਮੈਨੂੰ ਵਾਹ ਹਾਂ ਉਹਨਾਂ ਦੀ ਸਹੇਲੀ ਤੇ ਜ਼ਰੂਰ ਹੋ ਸਕਦਾ ਤੁਸੀਂ ਲਵ ਯੂ ਦੀ ਸਹੇਲੀ ਤੇ ਲਵ ਯੂ ਦੀ ਨਹੀਂ ਸਹੇਲੀ ਜੀ ਮੈਂ ਯੂਕੇ ਤੋਂ ਬੋਲਦੀ ਕੁਲਵਿੰਦਰ ਅੱਛਾ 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 ਕੁਲਵਿੰਦਰ ਜੀ ਠੀਕ ਹੈ ਮੈਨੂੰ ਯਾਦ ਆ ਗਿਆ ਤੁਸੀਂ ਫੋਨ ਕਰਦੇ ਹੋ ਠੀਕ ਹੈ ਜਾਣਿਆ ਮੈਂ ਅਜੇ ਵੀ ਨਹੀਂ ਜੀ ਹੈ ਜਾਣਿਆ ਮੈਂ ਅਜੇ ਵੀ ਨਹੀਂ ਤੇ ਹਾਂ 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 ਹੋਰ ਸੁਣਾਓ ਠੀਕ ਹੋ ਤੁਸੀਂ ਹਾਂਜੀ ਹਾਂਜੀ ਠੀਕ ਹੈ ਤੁਹਾਡਾ ਬਹੁਤ ਅਵਾਰਲਾ ਯਾਰ ਅੱਜ ਮੈਂ ਰੋਟੀ ਨਹੀਂ ਖਾਧੀ ਅੱਜ ਪੂਰਾ ਦਿਨ ਮੈਂ ਸ਼ੋ ਦੇਖਣਾ ਇਹ ਅਸੀਂ ਕੋਈ ਸ਼ਰਤ ਤੇ ਰੱਖੀ ਨਹੀਂ ਹੋਈ ਕਿ ਸਾਰਾ ਦਿਨ ਰੋਟੀ ਨਾ ਖਾਇਓ ਤਾਂ ਹੀ ਸਾਡਾ ਸ਼ੋ ਦੇਖ ਸਕਦੇ ਹੋ ਤੁਸੀਂ ਰੋਟੀ ਕਿਉਂ ਨਹੀਂ ਖਾਧੀ ਨਹੀਂ ਮੈਂ ਤਾਂ ਮੈਂ ਕੰਮ ਤੇ ਸੀਗੀ ਕੰਮ ਤੋਂ ਆਈ ਤੇ ਆ ਕੇ ਦੁਕਾਨ ਤੇ ਰੋਟੀ ਨਹੀਂ ਖਾ ਦਿੰਦੇ ਥੋੜੀ ਹਾਂਜੀ ਕੰਮ ਤੇ ਰੋਟੀ ਨਹੀਂ ਖਾ ਦਿੰਦੇ ਨਹੀਂ ਰੋਟੀ ਖਾਣ ਦਿੰਦੇ ਆ ਬ੍ਰੇਕ ਹੁੰਦੀ ਆ ਪਰ ਮਨ ਨਹੀਂ ਕੀਤਾ ਮਨ ਨਹੀਂ ਕੀਤਾ ਦਿਲ ਕੀਤਾ ਕਿ ਅੱਜ ਜੀ ਜਨਾਬ ਦੇਖ ਕੇ ਰੋਟੀ ਖਾਣੀ ਹੈ ਨਾਰਾਜ਼ਗੀ ਵੀ ਚਲਦੀ ਹੁੰਦੀ ਨਾ ਕਈ ਵਾਰੀ ਬੰਦਾ ਨਾਰਾਜ਼ਗੀ ਚ ਵੀ ਰੋਟੀ ਨਹੀਂ ਖਾਂਦਾ ਹੁੰਦਾ ਮੈਨੂੰ ਕੀ ਪਤਾ ਜੀ ਬੰਦਾ ਕਿਸੇ ਨਾਲ ਵੀ ਹੋ ਜਾਂਦਾ ਬਥੇਰੇ ਅੱਜ ਕੱਲ ਦੁਨੀਆ ਤੇ ਨਹੀਂ ਨਹੀਂ ਮੈਂ ਆਪਣੀਆਂ ਫਰੈਂਡਾਂ ਨੂੰ ਸਾਰੀਆਂ ਕਿਹਾ ਮੈਨੂੰ 10 ਵਜੇ ਤੋਂ ਬਾਅਦ ਫੋਨ ਕਰਨਾ ਪਹਿਲਾਂ ਜੇ ਨਹੀਂ ਕਰਨਾ ਕਰ ਸਕਦੇ ਮੈਨੂੰ ਉਹਦਾ ਕਾਰਨ ਵੀ ਪਤਾ ਕਿਉਂਕਿ 10 ਵਜੇ ਤੁਸੀਂ ਜੀ ਜਨਾਬ ਦੇਖਣਾ ਹੁੰਦਾ ਤੇ ਪੂਰੇ 11 ਵਜੇ ਤੁਸੀਂ ਸੋਣਾ ਹੁੰਦਾ ਉਹ ਜਾਣ ਕੇ ਮੈਨੂੰ 10 ਵਜੇ ਫੋਨ 10 ਵਜੇ ਤੋਂ ਬਾਅਦ ਫੋਨ ਕਰੂੰਗੇ ਕਹਿੰਦੇ ਤੇਰਾ ਜੀ ਜਨਾਬ ਆ ਗਿਆ ਅੱਛਾ ਜੀ ਤੇ ਤੁਹਾਡੀ ਫਰੈਂਡਸ ਵੀ ਦੇਖਦੀਆਂ ਨੇ ਕਿ ਤੁਸੀਂ ਇਕੱਲੇ ਦੇਖਦੇ ਹੋ ਨਹੀਂ ਮੈਂ ਇਕੱਲੀ ਦੇਖਦੀ ਉਹਨਾਂ ਨੂੰ ਮੈਂ ਦੱਸਦੀ ਹੁੰਨੀ ਮੈਂ ਜੀ ਜਨਾਬ ਦੇਖਦੀ ਮੈਨੂੰ ਕੋਈ ਫੋਨ ਨਹੀਂ ਕਰ ਸਕਦਾ ਤੇ ਹਾਂ ਹੋਰ ਘਰ ਚ ਕੌਣ ਕੌਣ ਦੇਖਦਾ ਕਿਤੇ ਇੱਥੇ ਬਸ ਮੈਂ ਆਂਟੀ ਅਸੀਂ ਦੋਨੇ ਰਹਿੰਦੇ ਆ ਅੱਛਾ ਜੀ ਵਾਹ ਜੀ ਵਾਹ ਤੇ ਤੁਸੀਂ ਦੇਖਦੇ ਹੋ ਉੱਥੇ ਪ੍ਰੋਗਰਾਮ ਚਲੋ ਆਂਟੀ ਵੀ ਦੇਖਦੇ ਕਿ ਨਹੀਂ ਦੇਖਦੇ ਆਂਟੀ ਵੀ ਅੱਜ ਉਹਨੇ ਮੈਨੂੰ ਮੈਂ ਕੰਮ ਤੋਂ ਆਈ ਮੈਨੂੰ ਸ਼ਾਮੀ ਕਹਿੰਦੀ ਮੈਂ ਕੋਈ ਆਪਣੀ ਫਰੈਂਡ ਨਾਲ ਗੱਲ ਕਰ ਰਹੀ ਸੀ ਫੋਨ ਤੇ ਜੀ ਜਨਾਬ ਦੀ ਹਾਂਜੀ ਹਾਂਜੀ ਤੁਹਾਡੀ ਆਵਾਜ਼ ਆ ਕੋਈ ਨਹੀਂ ਚਲੋ ਚਲੋ ਤੁਸੀਂ ਬੋਲੋ ਉਧਰ ਵੀ ਤੁਹਾਡੀ ਆਵਾਜ਼ ਆ ਓਕੇ ਸੌਰੀ ਮੈਂ ਉਹ ਟੀਵੀ ਵੀ ਲਾਇਆ ਮੇਰੇ ਟੀਵੀ ਵਿੱਚ ਵੀ ਸੁਣਦੀ ਮੈਂ ਲੱਗ ਗਿਆ ਸੀ ਪਤਾ ਮੈਂ ਉਹੀ ਦੱਸਿਆ ਕਿ ਤੁਹਾਡੀ ਆਵਾਜ਼ ਆ ਕੋ ਬਦਲ ਨਹੀਂ ਗਈ ਹਾਂਜੀ ਉਹਨੇ ਮੈਨੂੰ ਦੱਸਿਆ ਕਹਿੰਦੀ ਤੈਨੂੰ ਫੋਨ ਆਇਆ ਸੀਗਾ ਨਹੀਂ ਸੌਰੀ ਤੈਨੂੰ ਨਹੀਂ ਕਹਿੰਦੀ ਜੀ ਜਨਾਬ ਵਾਲਿਆਂ ਨੇ ਕਹਿੰਦੀ ਜਸ ਪੰਜਾਬੀ ਵਾਲਿਆਂ ਨੇ ਫੋਨ ਕੀਤਾ ਮੈਂ ਕਿਹਾ ਲੈਣਾ ਜੁੜੇ ਨੇ ਤਾਂ ਨਹੀਂ ਕੀਤਾ ਤੈਨੂੰ ਫੋਨ ਅੱਛਾ ਮੈਂ ਕੋ ਫੋਨ ਹੀ ਨਹੀਂ ਹੈਗਾ ਜੀ ਵਾਹ ਜੀ ਵਾਹ ਉਹ ਵੀ ਚੁੱਕਣਾ ਇਹਨੇ ਕਿਸੇ ਦਾ ਅਜੇ ਪੈਸੇ ਇਕੱਠੇ ਕਰਨ ਡਿਆ ਵਾਹ ਵਾਹ ਇੰਜ ਕਿ ਉਹ ਠੰਡ ਨਾ ਇਕੱਠੇ ਕਰਨ ਡਿਆ ਕਿੱਦਾਂ ਇਕੱਠੇ ਕਰਨ ਡਿਆ ਚੁੱਕ ਚੁੱਕ ਕੇ ਜੀ ਵਾਹ ਬਹੁਤ ਚੁੱਕੇ
ਮਤਲਬ ਦੇਖੋ ਕੈਸੀ ਗੱਲ ਹੈ, ਅਸੀਂ ਇੱਥੇ ਬੈਠੇ ਹੁੰਦੇ ਆ ਆਪਣੀ ਦਿਨ ਦੇ ਵਿੱਚ ਆਪਣਾ ਬਿਜ਼ੀ ਹੁੰਦੇ ਆ ਤੇ ਉੱਥੇ ਸਾਡੇ ਬਾਰੇ ਗੱਲਾਂ ਵੀ ਹੁੰਦੀਆਂ, ਦਿਨ ਦੁਪਹਿਰੀ ਫੋਨ ਤੇ ਗੱਲਾਂ ਸਾਡੇ ਬਾਰੇ ਕਰ ਰਹੇ ਆ ਲੋਕ, ਇਹ ਅੱਛੀ ਗੱਲ ਹੈ। ਤੁਹਾਡਾ ਪਿਆਰ ਹੀ ਹੈ ਜੀ ਕਿ ਮਤਲਬ ਕਿਸ ਤਰ੍ਹਾਂ ਦੇਣਾ ਦੇਵਾਂਗੇ ਤੁਹਾਡੇ ਪਿਆਰ ਦਾ? ਨਹੀਂ ਨਹੀਂ ਬਸ ਥੈਂਕ ਯੂ, ਏਦਾਂ ਜਿਹੜਾ ਬਹੁਤ ਲੋਕਾਂ ਨੂੰ ਹਸਾਉਂਦੇ ਆ, ਇੰਨਾ ਵਧੀਆ ਤੁਸੀਂ ਕਮੇਡੀ ਕਰਦੇ, ਬਹੁਤ ਵਧੀਆ ਲੱਗਦਾ। ਸ਼ੁਕਰੀਆ ਮੈਮ, ਸ਼ੁਕਰੀਆ ਸੋ ਮਚ, ਤੇ ਬਸ ਇੱਦਾਂ ਹੀ ਪਿਆਰ ਕਰਦੇ ਰਹੋ, ਮੁਹੱਬਤ ਕਰਦੇ ਰਹੋ ਸ਼ੋਅ ਨੂੰ ਤੇ ਸਪੋਰਟ ਕਰਦੇ ਰਹੋ। ਹਾਂ ਪੁੱਤਰ, ਗਾਲਾਂ ਸੁਣਨੀਆਂ ਥੋੜੀਆਂ ਜੀਆਂ, ਝਿੜਕਾਂ ਸੁਣਨੀਆਂ? ਕਾਹਦੇ ਲਈ ਸੁਣਨੀਆਂ? ਮਨ ਤੇ ਨਹੀਂ ਹੈਗਾ ਜੀ। ਫਿਰ ਚੱਲ ਫਿਰ ਥੋੜੀ ਦੇਰ ਤੱਕ ਮਨ ਬਣਾ ਲਾ ਫੋਨ ਆਉਣ ਵਾਲੀ, ਫਿਰ ਤੈਨੂੰ ਸੁਣਾਉਂਦੇ ਆ ਕੁਛ ਸ਼ਿਕਾਇਤਾਂ। ਉਹ ਬਾਰੀ ਬਰਸੀ ਕੱਟਣ ਗਿਆ ਸੀ, ਡਿੱਗ ਪਿਆ ਉੱਥੋਂ। ਹੋ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੂਣ, ਉਹ ਲੂਣ ਦਾਲ ਵਿੱਚ ਪਾਉਣ ਨੂੰ ਰੱਖਿਆ, ਘੁੰਮਣ ਘੁਮਾਉਣ ਨੂੰ ਤਾਂ ਥਾਰ ਰੱਖਿਆ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ ਇਹਦੇ ਜਿੱਡੇ ਜਿੱਡੇ ਪੈਣੇ ਪਟਾਕੇ ਵੀ, ਬੁਲਟ ਵੀ ਛੋਟਾ ਹੋਣਾ ਨਾ ਫਿਰ। ਇੱਕ ਮਿੰਟ, ਮੇਰਾ ਮਾਚੀ ਮਾਰਤਾ ਜੀ ਗਾਣੇ ਦਾ, ਪਹਿਲੇ ਦੇਖਣਾ ਯਾਰ ਕਿੰਨਾ ਕਿੰਨਾ ਥੋੜਾ ਮੱਚ ਵੱਜਿਆ ਹੋਇਆ, ਅੱਗੇ ਹੋਰ ਕਿੰਨਾ ਕੁ ਵੱਜੂਗਾ। ਕੀ ਕੀ ਕਹਿਣਾ ਕੀ ਹੈ ਤੂੰ, ਬੋਲੀ ਤੇਰੀ ਕਿਤੇ, ਤੂੰ ਬੋਲੀ ਏਦਾਂ ਪਾ ਕੇ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਲੂਣ, ਲੂਣ ਮਈ ਤੇ ਤੇਰਾ ਨਿਕਲ ਗਿਆ, ਤੇਰਾ ਨਿਕਲੇਗਾ ਕਿੱਦਾਂ ਜੂਣ, ਕਿਉਂਕਿ ਉਦੋਂ ਜ਼ਿਆਦਾ ਗਰਮੀ ਹੁੰਦੀ ਆ ਪੁੱਤਰ, ਤੂੰ ਤਾਂ ਭੱਖ ਜਾਏਗਾ, ਤੂੰ ਤਾਂ ਗਰਮੀਆਂ 'ਚ ਕਿਸੇ ਨਾਲ ਹੱਥ ਨਹੀਂ ਮਿਲਾ ਸਕਦਾ, ਤੂੰ ਤਾਂ ਹੱਥ ਸਾੜ ਦੇ ਮਗਲੇ ਬੰਦੇ ਦਾ। ਲਓ ਫਿਰ ਇੱਕ ਹੋਰ ਸੁਣੋ, ਆਉਣ ਦਿਓ, ਚਾਹੁੰਦਾ ਚਾਹੁੰਦਾ। ਹੋ ਕੋਈ ਉੱਡਦਾ ਲੱਗ ਮੌਤ ਦਾ ਨਾਂ ਜਾਂਦਾ। ਬਹੁਤ ਖੂਬ ਅੱਛਾ ਅੱਛਾ ਕਰ ਰਿਹਾ।